ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ
ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਵਾਂ, ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਓ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ।
ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसीं खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है। कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार-बार क्यों लगदियां पईयां ने। ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करां, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2-2 योधे साडे तुर जाणगे ते पंजाब दे पल्ले की बचिया? ना पंजाब दा बौद्धिक पद्धर रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वह घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीं सरकारां दा एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना जे चिट्टे दिन एडे बड़े कट दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे, कित्थे बच्चियां नूं असीं साਂਭ के रखांगे? अज सवाल बड़े बड़े ने। इत्थे मैं सारियां धिरां नूं बेनती करदा, मैं अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाने किवें ने। यह सवाल बहुत वड्डा है। एक पक्ष है भी परिवार नूं घाटा पिया, दूजा पक्ष है भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया दी मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी क देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशां विदेशां दे विच उहदे नाम दी तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਅਸੀਂ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसी खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करते पे हां, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2 योधे साडे तुर जाणगे ते पंजाब दे पल्ले की बचिया? ना पंजाब दा बौद्धिक पੱਧਰ रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लिए एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना है। जे चिट्टे दिन एडे वड्डे कट्ठ दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए। ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा, मैं अपणीਆਂ सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष यह भी परिवार नूं घाटा पिया, दूजा पक्ष यह भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया की मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशां विदेशां दे विच उहदे नाम दी तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा,
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇੱਥੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ।
ਭਰਾਓ ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ
ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ।
ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ?
ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਅਸੀਂ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ,
ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ, ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? 1 ਮਹੀਨੇ
ਦੇ ਵਿੱਚ ਦੋ ਸਾਡੇ ਸੰਦੀਪ ਚਲੇ ਗਏ, ਦੋ ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣਨੀ। ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ ਦੋ ਤਿੰਨ ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ। ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ। ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ।
ਤੁਸੀਂ ਖੇਡ ਜਗਤ ਦੇ ਅੰਦਰ ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ, पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है? कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै, कदी किसी प्रकार अनेक क्लब ने अनेक फेडरेशन ने इन्हां दा आपसी रौला पै जाता है, गैंग बना दे नहीं। किरपा करके मैं तुहाडे इस काम का स्वागत करदा, मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें ਉਹ क्लब मालक ने ते भावें ਉਹ फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें ਅਸੀਂ ਬੱਚੇ प्रमोट करदे पए आ, फिर भी ये बदमाशी कितों तुरी आउंदी है, ये गैंगस्टर किवें तुरे आउंदे ने, ये नशा कितों तुरिया आ रहा है, ये तो दूषणबाजियां बार-बार क्यों लगदियां पईयां ने? ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ, ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ ਹੈ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, आओ वीर नूं इंसाफ दवाइए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। ये भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चियां दे नाल रहिंदा सी। ये भी एक पक्ष है। ते दूसरा पक्ष ये भी है कि इहदी मौत अजाई नहीं जानी चाहिए। इत्ते मंथन सानूं करने पैणे। नवीं सरकारां दा भी एक चैलेंज भी खड़ा हो गया भी पंजाब दे विच गुंडा राज है, मुकिया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोकां दा की वापरदा होना जे चिट्टे दिन एडे वड्डे कट दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं। आओ गए आओ गए आओ गए, ते प्रशासन कित्थे किजे खड़ा है? सो सवाल बड़े ਵੱਡੇ ਵੱਡੇ ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेड दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े ਵੱਡੇ ने। इत्थे मैं सारियां धिरां नूं बेनती करदा, मैं अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष है भी परिवार नूं घाटा पिया, दूजा पक्ष है भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया दी मौत एक सवाल खड़ा कर गई है, सानूं सोचण ते मजबूर कर गई है भी इन करके देखो किन्नी क देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। नंगल अंबिया जो कबड्डी का महान खिडारी सी, पिछले काफी लंबे समय तो देशों विदेशों के विच उहदे नाम की तूती बोलदी सी। पहला सवाल प्रशासन के उपर भी खड़ा हुंदा, सरकारां के उपर भी खड़ा हुंदा, ते तीजे नंबर के उपर जिहड़े खेड जगत के प्रमोटर ने या फेडरेशन ने या जिहड़े क्लब बने हुए ने कबड्डी क्लब, इन्हां के उपर भी एक सवाल खड़ा हुंदा। जे एक कतल करता है, दूजा हल्लाशेरी दिंदा है, आपां कहने बरोबर दे दोषी ने, ते जे गैंगस्टर कतल करता है ते गैंगस्टर बनाउण वाला वो लीडर बरोबर दा दोषी क्यों नहीं तरिया जांदा? एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने।
ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ। ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ?
ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਾਂ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਆ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ। ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਉੱਪਰ ਵੀ ਖੜਕਾ ਤੇ ਤੀਜੇ ਮੋਟਰਸਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੋਸ਼ੀ ਨੇ, ਤੇ ਜੇ ਗੈਂਗਸਟਰ ਖੜਾ ਦੋਸ਼ੀ ਕਿਉਂ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਜੇ
ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ। 20 ਗੋਲੀਆਂ ਮਾਰਦੇ ਨੇ। ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਅਸੀਂ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਾਂ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ, ਕਦੀ ਗੱਲ ਚੱਲਦੀ ਹੈ
ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ
ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂਹ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ, ਮੈਂ ਤੁਹਾਡੇ ਨਾਲ ਹਾਂ।
ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ।
ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ ਦੋ ਤਿੰਨ ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ,
ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ, ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ।
ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧਰੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਾਂ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ? ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ,
ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ
ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ,
ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ ਹੈ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ, ਬਹੁਤ ਵੱਡਾ ਘਾਟਾ ਪੈ ਗਿਆ।
ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਤੇ ਪੈ ਗਈ। ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ।
ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2-2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀ ਮਿੱਤੀ ਹੈ ਵੀ ਇੱਕ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ। ਸਰਕਾਰੀ ਨੌਕਰੀ ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ? ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ, ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ,
ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਵਾਂ, ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ, ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ?
ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ ਹੈ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ? ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ,
ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ, ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ?
ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ, ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ,
ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ ਦੋ ਤਿੰਨ ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਕਰ ਗਈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਉੱਪਰ ਦੇ ਦੋਸ਼ੀ ਨੇ, ਤੇ ਜੇ ਗੈਂਗਸਟਰ ਕਤਲ ਕਰਦਾ ਹੈ, ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਤੀਜੇ ਨੰਬਰ ਦੇ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਮੈਂ ਕਿ ਤੁਸੀਂ ਮਾਂ ਖੇਡ ਕਬੱਡੀ ਦੇ ਕੋਨੇ-ਕੋਨੇ ਆਮ ਘਰਾਂ ਦੇ, ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦੇ, ਦੇਸ਼ਾਂ ਦੇ ਵਿੱਚ ਟੱਟ ਹੋ ਗਏ, ਖਾਲੀ ਹੋ ਗਈ ਕੋਠੀ। ਆਰਥਿਕ ਪੱਖ ਇੱਥੋਂ ਤੱਕ ਤੇ ਠੀਕ ਹੈ ਨਾ, ਤੁਸੀਂ ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ, ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਾਂ ਦੀ ਘਾਟ ਕਿੱਥੇ ਕਿ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ, ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ? ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2, ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸੱਖਣੇ ਹੋਏ ਪਏ ਆ ਚੰਗੇ ਲੋਕਾਂ ਦੇ।
ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ? ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ
ਵੀਰ ਸੰਦੀਪ ਸਿੰਘ ਨੰਗਲ ਅੰਬੀਆਂ, ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸੱਖਣੇ ਹੋਏ ਪਏ ਆ, ਚੰਗੇ ਲੋਕਾਂ ਦੇ।
ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2-2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ
ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ। ਇੱਥੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾ ਲੀਡਰ ਬੁੱਤਰਿਆ ਜਾਂਦਾ। ਕੀ ਗੱਲ? ਤੇ ਤੀਜੇ ਨੰਬਰ ਦੇ ਕੀ ਕਰਨੀ ਚਾਹੁੰਦਾ ਮੈਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸੱਖਣੇ ਹੋਏ ਪਏ ਆ ਚੰਗੇ ਲੋਕਾਂ ਦੇ।
ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2-2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇੱਥੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ
ਵੀਰ ਸੰਦੀਪ ਸਿੰਘ ਨੰਗਲ ਅੰਬੀਆਂ, ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸੱਖਣੇ ਹੋਏ ਪਏ ਆ, ਚੰਗੇ ਲੋਕਾਂ ਦੇ।
ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2-2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ? ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ
ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ। ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਾਂ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸੱਖਣੇ ਹੋਏ ਪਏ ਆ ਚੰਗੇ ਲੋਕਾਂ ਦੇ।
ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ ਹੈ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇੱਥੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਖੇਡ ਜਗਤ ਨੂੰ ਘਾਟਾ ਪਿਆ, ਮੈਨੂੰ ਲੱਗਦਾ ਹੈ ਵੀ
ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਵਾਂ, ਮੈਂ ਤੁਹਾਡੇ ਨਾਲ ਹਾਂ ਵੀ ਸਾਡੇ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਜੋੜ ਕੇ ਬੰਦੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਇੰਨਾ ਰੁਪਈਆ ਵੀ ਇੱਥੇ ਲੱਗ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੇਸ਼, 2 ਭਾਵੇਂ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ। ਇਹ ਤੇ ਪੰਜਾਬ ਦੇ ਪੁੱਤ ਗਏ ਨੇ।
ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸੱਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ ਦੋ ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਾ? ਵਿਗਿਆਨ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਤੇ ਜੇ ਪੰਜਾਬ ਤੇ ਕਿਵੇਂ ਗੱਲ ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਪ੍ਰਵਾਸੀ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਠੀਕ ਹੈ ਕਿ ਪ੍ਰਵਾਸੀ ਜੋ ਇਨਸਾਨ ਸੀ, ਮਾਂ ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ, ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾਰਾਜ ਹੈ, ਮੁੱਕਿਆ ਨਹੀਂ ਅਜੇ। ਕਿਸੇ ਨਾ ਕਿਸੇ ਘਟਨਾ ਸੁਣਦੇ ਆ, ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ ਹੈਰਾਨ ਵੀ ਕਹਿੰਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ। 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਖੜਾ ਹੈ। ਸੋ ਸਵਾਲ ਬੜੇ ਦੁੱਖ ਲੱਗਾ ਜਦੋਂ ਪੁੱਤ ਇਸ ਤਰੀਕੇ ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ। ਜਿੱਥੇ ਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੇ ਜਾਂ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀ ਇੱਕ ਸਵਾਲ ਖੜਾ ਕਰ ਗਈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ। ਆਓ ਰੱਖੋ ਕਿ ਮੇਰੇ ਤੱਕ ਮਾਂ ਦੇ ਪੋਤੇ ਹੋ ਗਏ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਦੇਸ਼ਾਂ ਦੇ ਵਿੱਚ ਹੁੰਦੀ ਸੀ। ਵੀ ਖੜਾ ਹੋ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਘਰ ਦੂਜਾ ਹੱਲਾ ਸ਼ੇਰੀ ਜਾਂਦਾ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ, ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਦੋਸ਼ੀ ਕਿਉਂ ਨਹੀਂ
ਤਰਿਆ ਜਾਵੇ। ਦੋ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਉਹ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ। ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਰੇ ਨੇ 20 ਗੋਲੀਆਂ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਮਖੂ ਦਿਲ ਦੀ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਇਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਚੁੜ ਕੇ ਦਿੱਤਾ ਤੇ ਅਨੁਰੋਗ ਭਰਿਆ ਗਿਆ ਹੋਵੇ। ਮੇਰੇ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਗੱਡੀ ਦਾ ਧੂ ਤਾਰਾ ਵੀਰ ਦਾ ਸੈਂਕੜੇ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ, ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਖੇਡ ਜਗਤ ਨੂੰ ਘਾਟਾ ਪਿਆ, ਮੈਨੂੰ ਲੱਗਦਾ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਕੈਨੇਡਾ ਦੀ ਹੋਰ ਵੀ ਜਿਹੜੇ ਪਾਸੇ ਮਰਦੀ ਆਪਣੀ ਉਸ ਕੰਮਾਂ ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾ ਦਿੱਤਾ ਗਿਆ। ਇਹਦੀ ਵੀ ਇੱਕ ਗਈ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ ਦੋ ਤਿੰਨ ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈੱਲ ਵਾਸਤੇ ਆਪਾਂ ਅਸਲਾ ਲੈਣੇ ਆ, ਜਿਹਦੀ ਪ੍ਰਵਾਨਗੀ ਸਾਨੂੰ ਹੈ, ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਵੇਲੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਕਰੀਨੀਆਂ ਤੋਂ, ਸਾਰੇ ਅਸਲੇ ਜਿਹੜੇ ਨੇ ਉਹਨਾਂ ਨੇ ਮੇਰੇ ਹੁਣ ਅਸਲਾ ਰਿਲੀਜ਼ ਕਰ ਦਿੱਤੇ। ਦੇਖੋ ਜਵਾਬ ਕੀ ਹੁੰਦਾ, ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ। ਰੱਖੇ ਅੱਜ ਦੇ ਲਈ ਹੁੰਦੇ ਨੇ ਉਹ ਵੀ ਸਾਡੇ ਜਾਨ ਤੇ ਫਿਰ ਸ਼ਰੇਆਮ ਰਾਉਂਡ ਦੇਣਾ ਸਵਾਲ ਹੈ। ਪ੍ਰਬੰਧ ਨਿਕਲੀ ਖਾਤੇ ਪਰ ਵੀ ਸਵਾਲ ਖੜਾ ਪੈਦਾ ਕਰਦੇ ਨੇ, ਕਾਲੀ ਜੂਦਾ ਕਰਦੇ ਨੇ, ਸਵਾਰਥ ਇਹਨਾਂ ਨੂੰ ਉਸ ਤੋਂ ਬਾਅਦ ਜਾਪਦੇ ਪੈਂਦੇ ਨੇ। ਤੁਸੀਂ ਏਡਾ ਇਕੱਠ ਦੇ ਅੰਦਰ ਘਟਦੇ ਨੇ ਤੇ ਕੀ ਹਾਲਾਤ, ਨਾਗਰਿਕ ਦੇ ਖਲੋਤੀ ਕੋਈ ਹੈ, ਸੁਰੱਖਿਆ ਕਿੱਥੇ ਕਿ ਜਗਾਨ ਸੜਕ ਉਹਨਾਂ ਦੀ ਸੁਰੱਖਿਆ ਹੈ। ਸੰਦੀਪ ਬਹੁਤ ਵੱਡੀ ਹੈ ਦਿੰਦਾ ਤੇ ਜੇ ਕਰ ਕੋਸ਼ਿਸ਼ ਮਾਮਾ ਕਬਰ ਜਾਂ ਕਿਸ਼ਨ ਨੇ ਜਾਂ ਵੀ ਮੈਂ ਖੇਡ ਕਬਦੇ ਕੰਮ ਘਰਾਂ ਦੇ ਜਿਨ੍ਹਾਂ ਦੇ ਘਰ ਦੇ ਵਿੱਚ ਪਈ ਸੀ, ਬੱਚਿਆਂ ਨੂੰ ਜਹਾਜ਼ਾਂ ਵਿਦੇਸ਼ ਲੈ ਲਿਆ ਮਜ ਇੱਥੋਂ ਤੱਕ ਤੇ ਨਹੀਂ ਕਰ ਖੇਡ ਟਰੈਕਟਰ ਕਾਰ ਇਨਾਮ ਸਾਈਕਲ ਇੱਥੋਂ ਤੱਕ ਪੈ ਗਈ, ਨਾਲ ਖੜਾ ਹੋ ਜਾਂਦਾ। ਯੋ ਘਾਟ ਕਿੱਥੇ ਕਿ ਰਹਿ ਗਈ ਹੈ, ਤਾਂ ਪੈਦਲ ਚੱਲਦੀ ਹੈ, ਦਿੱਤਾ ਗਿਆ ਦੀ ਕਿਸੇ ਪ੍ਰਕਾਰ ਰੱਬ ਨੇ ਇਹਨਾਂ ਦਾ ਨਹੀਂ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਆ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਦੀ ਜਾਂਦੀ। ਇਹਨਾਂ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ, ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਜੋ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ, ਸੋਚਣ ਸਮਝਣ
ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਸਾਨੂੰ ਸਾਰਿਆਂ ਨੂੰ ਕਰਨਾ ਪੈਣਾ ਹੈ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰ, ਇਹ ਪੁੱਤ ਗਿਆ ਕੱਲ ਨੂੰ ਸਾਡੇ ਆਪਣੇ ਘਰ ਵਿੱਚ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਇਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਬੜਾ ਮਜ਼ਬੂਤ ਹੈ, ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ, ਕਿਉਂਕਿ ਉਹ ਘਰੇਲੂ ਇਹਨਾਂ ਰਹਿੰਦਾ ਸੀ ਪਰਿਵਾਰ। ਇਹ ਤੇ ਦੂਸਰਾ ਪੱਖ ਇਹ ਵੀ ਹੈ, ਸਾਨੂੰ ਸਰਕਾਰਾਂ ਪੰਜਾਬ ਮੁੱਕਿਆ ਨਹੀਂ ਅਜੇ ਵੇਲੇ ਵੀ ਕਦੇ ਨੇ ਆ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਕਰੋ ਜਾਣ ਕੀ ਵਾਪਰੇ ਨੇ। ਏਡੇ ਜਾ ਕੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ। 20 ਗੋਲੀ ਹੋ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ, ਮਨ ਦੇ ਵਿੱਚ ਦੁੱਖ ਲੱਗਾ। ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਕੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੋਂ ਬਚਾਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ। 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ।
ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਂਦੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ? ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ
ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ, ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ। ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧਰੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ, ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ।
ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ।
ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਜੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ, ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ। ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ।
ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ।
ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ। 20 ਗੋਲੀਆਂ ਮਾਰ ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ। 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧਰੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ।
ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ।
ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ, ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ। ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ, ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ।
ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ? ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ।
ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ, ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ। ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ, ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ।
ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਕੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ।
ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ। 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ। ਆਓ ਗਏ ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ।
ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ। ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ? ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ।
ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ, ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ। ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ।
ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ
ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ, ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ। ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ, ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ।
ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ? ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ
ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ, ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ। ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ, ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪਾਣੀ ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ
ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ। ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ।
ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ, ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ, ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ। ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ, ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ
एडे ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਕੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ?
ਸੋ ਸਵਾਲ ਬੜੇ ਵੱਡੇ ਵੱਡੇ ਨੇ, ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ, ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ। ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ, ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ?
ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ। ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਕੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਕੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ,
ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚੀਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ। ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ?
ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ। ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਐਡਾ ਵੱਡਾ ਖਿਡਾਰੀ ਤੇ ਐਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਕੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਕੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ
ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ।
ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਐਡਾ ਵੱਡਾ ਖਿਡਾਰੀ ਤੇ ਐਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ। ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ, ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ, ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ। ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ, ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ ਔਰ ਰੌਲਾ ਪੈ ਜਾਂਦਾ ਹੈ, ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ। ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਹੈ ਵੀ ਪਰਿਵਾਰ ਨੂੰ ਘਾਟਾ ਪਿਆ,
ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ। ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ, ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ, ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ?
ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ।
ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਅਸੀਂ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ
ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ, ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ, ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ? ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।
ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ, ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ
ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ ਮੇਰਾ। ਭਰਾਓ, ਮੈਂ ਸਵਾਗਤ ਕਰਦਾ ਵਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਵਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ? ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ? ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ? ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ? ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ 1 ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ।
ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ, ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ, ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ, ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसीं खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है? कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार-बार क्यों लगदियां पईयां ने? ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करां, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2-2 योधे साडे तुर जाणगे ते पंजाब दे पल्ले की बचिया? ना पंजाब दा बौद्धिक पद्धर रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। ये भी एक पक्ष है। ते दूसरा पक्ष ये भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लिए एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना जे चिट्टे दिन एडे वड्डे कट दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा, मैं अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष है भी परिवार नूं घाटा पिया, दूजा पक्ष है भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया दी मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी क देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशां विदेशां दे विच उहदे नाम दी तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा वां कि तुसी मां खेड कबड्डी नूं दुनिया के कोने कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा वां। तुसी खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलदी है, डोप टेस्ट का रौला पै जांदा है, कदी गल चलदी है योग खिडारियां नूं नहीं जी ये प्राइज दिता गया और रौला पै जांदा है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जांदा है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2 योधे साडे तुर जाणगे ते पंजाब दे पल्ले की बचिया? ना पंजाब दा बौद्धिक पੱਧਰ रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लिए एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना है। जे चिट्टे दिन एडे वड्डे कट दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा मैं, अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष यह भी परिवार नूं घाटा पिया, दूजा पक्ष यह भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया की मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशां विदेशां दे विच उहदे नाम दी तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा,
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇੱਥੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ, ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशों के विच सैट हो गए, जिंदगी सखाली हो गई, गड्डियां लै लियां, कोठियां पै लियां, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसीं खेड जगत के अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है? कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। वो भावें कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार-बार क्यों लगदियां पईयां ने? ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करां, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2-2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ ਹੈ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा वां कि तुसी मां खेड कबड्डी नूं दुनिया के कोने कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशों के सैट हो गए, जिंदगी सखाली हो गई, गड्डियां लै लियां, कोठियां पै लियां, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा वां। तुसीं खेड जगत के अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकों क्लब ने, अनेकों फेडरेशन ने, इन्हों का आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। वो भावें कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी ये बदमाशी कित्थों तुरी आउंदी है, ये गैंगस्टर किवें तुरे आउंदे ने, ये नशा कित्थों तुरिया आ रहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं किया जा सकता, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे। ते जे इस तरीके नाल एक महीने दे विच 2 योधे साडे तुर जाणगे ते पंजाब दे पल्ले की बचिया? ना पंजाब दा बौद्धिक पੱਧਰ रह गया, सोचण समझण शक्ति खत्म हो गई लोकां दी, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नू जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लिए एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोकां दा की वापरदा होना है। जे चिट्टे दिन एडे वड्डे कट दे विच आके ते वीर संदीप नंगल अंबिया नूं कतल करके चले जांदे ने, 20 गोलियां मारदे ने, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए। ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े बड़े ने। इत्थे मैं सारियां धिरां नूं बेनती करदा मैं, अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष यह भी परिवार नूं घाटा पिया, दूजा पक्ष यह भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया दी मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशों विदेशों के विच उहदे नाम की तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा,
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਅਸੀਂ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा वां कि तुसी मां खेड कबड्डी नूं दुनिया के कोने कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा वां। तुसी खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलदी है, डोप टेस्ट का रौला पै जांदा है, कदी गल चलदी है योग खिडारियां नूं नहीं जी ये प्राइज दिता गया और रौला पै जांदा है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जांदा है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2 योधे साडे तुर जाणगे ते पंजाब दे पल्ले की बचिया? ना पंजाब दा बौद्धिक पੱਧਰ रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लई एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना है। जे चिट्टे दिन एडे वड्डे कट्ठ दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा मैं, अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष यह भी परिवार नूं घाटा पिया, दूजा पक्ष यह भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया की मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशां विदेशां दे विच उहदे नाम दी तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशों के विच सैट हो गए, जिंदगी सखाली हो गई, गड्डियां लै लियां, कोठियां पै लियां, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसीं खेड जगत के अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है? कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। वो भावें कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ना पंजाब का बौद्धिक पद्धर रह गया, सोचण समझण शक्ति खत्म हो गई लोगों की, बहुतियां दी। पंजाब का पानी, पंजाब की फसल, पंजाब की आबो हवा, ते जे पंजाब के गभरू जवान भी इन चले गए तो किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुत गया, कल नू साडे अपने घरां दे विचों भी पुत जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। ये भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। ये भी एक पक्ष है। ते दूसरा पक्ष ये भी है कि इहदी मौत अजाई नहीं जानी चाहिए। इत्ते मंथन सानू करने पैणे। नवीं सरकारां दे लई एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना जे चिट्टे दिन एडे बड़े कट्ठ दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है? सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आओ बच्चियां नूं खेडां वाले पासे लैके आईए, बच्चियां नूं नशियां तो बचाईए। ते जे खेड जगत दे मैदान दे अंदर खेड दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा, मैं अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष है भी परिवार नूं घाटा पिया, दूजा पक्ष है भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया दी मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशों विदेशों के विच उहदे नाम की तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਅਸੀਂ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा वां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशों के सैट हो गए, जिंदगी सखाली हो गई, गड्डियां लै लियां, कोठियां पै लियां, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा वां। तुसीं खेड जगत के अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकों क्लब ने, अनेकों फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। वो भावें कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करां, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2-2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ ਹੈ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा वां कि तुसी मां खेड कबड्डी नूं दुनिया के कोने कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा वां। तुसी खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलदी है, डोप टेस्ट का रौला पै जांदा है, कदी गल चलदी है योग खिडारियां नूं नहीं जी ये प्राइज दिता गया और रौला पै जांदा है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जांदा है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2 योधे साडे तुर जाणगे ते पंजाब दे पल्ले की बचिया? ना पंजाब दा बौद्धिक पੱਧਰ रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लिए एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना है। जे चिट्टे दिन एडे वड्डे कट्ठ दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा मैं, अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष यह भी परिवार नूं घाटा पिया, दूजा पक्ष यह भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया की मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशां विदेशां दे विच उहदे नाम की तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ, ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसीं खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है? कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार-बार क्यों लगदियां पईयां ने? ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करां, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2-2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा वां कि तुसी मां खेड कबड्डी नूं दुनिया के कोने कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा वां। तुसी खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलदी है, डोप टेस्ट का रौला पै जांदा है, कदी गल चलदी है योग खिडारियां नूं नहीं जी ये प्राइज दिता गया और रौला पै जांदा है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जांदा है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2 योधे साडे तुर जाणगे ते पंजाब दे पल्ले की बचिया? ना पंजाब दा बौद्धिक पੱਧਰ रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लई एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना है। जे चिट्टे दिन एडे वड्डे कट दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा मैं, अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष यह भी परिवार नूं घाटा पिया, दूजा पक्ष यह भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया दी मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशों विदेशों के विच उहदे नाम की तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦਾ ਵੀ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ, ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसीं खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है? कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार-बार क्यों लगदियां पईयां ने? ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करां, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2-2 योधे साडे तुर जाणगे ते पंजाब दे पल्ले की बचिया? ना पंजाब दा बौद्धिक पद्धर रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लिए एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना जे चिट्टे दिन एडे बड़े कट दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किजे खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े बड़े ने। इत्थे मैं सारियां धिरां नूं बेनती करदा, मैं अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाने किवें ने। यह सवाल बहुत वड्डा है। एक पक्ष है भी परिवार नूं घाटा पिया, दूजा पक्ष है भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया दी मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी क देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशां विदेशां दे विच उहदे नाम दी तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा वां कि तुसी मां खेड कबड्डी नूं दुनिया के कोने कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा वां। तुसी खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलदी है, डोप टेस्ट का रौला पै जांदा है, कदी गल चलदी है योग खिडारियां नूं नहीं जी ये प्राइज दिता गया और रौला पै जांदा है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जांदा है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2 योधे साडे तुर जाणगे ते पंजाब दे पल्ले की बचिया? ना पंजाब दा बौद्धिक पੱਧਰ रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लिए एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना है। जे चिट्टे दिन एडे वड्डे कट दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किजे खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा मैं, अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष यह भी परिवार नूं घाटा पिया, दूजा पक्ष यह भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया की मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशां विदेशां दे विच उहदे नाम दी तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
ਕਬੱਡੀ ਜਗਤ ਦੇ ਅੰਦਰ ਜਾਂ ਖੇਡ ਜਗਤ ਦੇ ਇੰਜ ਕਹਿ ਲਈਏ ਫੈਡਰੇਸ਼ਨ ਨੇ, ਉਹ ਕਲੱਬ ਨੇ, ਉਹ ਪ੍ਰਮੋਟਰ ਨੇ, ਉਹ ਚਿੰਤਕ ਨੇ ਜਾਂ ਕੋਚ ਨੇ, ਉਹਨਾਂ ਦੇ ਉੱਪਰ ਵੀ ਇੱਕ ਸਵਾਲ ਪੈਦਾ ਹੋ ਜਾਂਦਾ। ਮੇਰਾ ਭਰਾਓ, ਮੈਂ ਸਵਾਗਤ ਕਰਦਾ ਹਾਂ ਕਿ ਤੁਸੀਂ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪੜਾਇਆ। ਆਮ ਘਰਾਂ ਦੇ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਜਿਹੜੀ ਚੱਲਣੀ ਬੜੀ ਮੁਸ਼ਕਲ ਹੋਈ ਪਈ ਸੀ, ਆਮ ਘਰਾਂ ਦੇ ਬੱਚਿਆਂ ਨੂੰ ਜਹਾਜ਼ਾਂ ਤੇ ਚਾੜ ਦਿੱਤਾ, ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ, ਜ਼ਿੰਦਗੀ ਸੁਖਾਲੀ ਹੋ ਗਈ, ਗੱਡੀਆਂ ਲੈ ਲਈਆਂ, ਕੋਠੀਆਂ ਪੈ ਲਈਆਂ, ਆਰਥਿਕ ਪੱਖ ਮਜ਼ਬੂਤ ਹੋ ਗਿਆ। ਇੱਥੋਂ ਤੱਕ ਤੇ ਠੀਕ ਹੈ, ਮੈਂ ਤੁਹਾਡੇ ਨਾਲ ਐਗਰੀ ਕਰਦਾ ਹਾਂ। ਤੁਸੀਂ ਖੇਡ ਜਗਤ ਦੇ ਅੰਦਰ ਟਰੈਕਟਰ ਇਨਾਮ ਮਿਲੇਗਾ, ਕਾਰ ਇਨਾਮ ਮਿਲੇਗੀ, ਬੁਲਟ ਮੋਟਰਸਾਈਕਲ ਇਨਾਮ ਮਿਲੇਗਾ, ਮੈਂ ਇੱਥੋਂ ਤੱਕ ਵੀ ਸਹਿਮਤ ਹਾਂ। ਪਰ ਅਨੁਸ਼ਾਸਨ ਦੀ ਘਾਟ ਕਿੱਥੇ ਪੈ ਗਈ? ਨਾਲ ਦੀ ਨਾਲ ਇਹ ਵੀ ਸਵਾਲ ਖੜਾ ਹੋ ਜਾਂਦਾ, ਯੋਗ ਪ੍ਰਬੰਧਨ ਦੀ ਘਾਟ ਕਿੱਥੇ ਕਿਤੇ ਰਹਿ ਗਈ ਹੈ। ਕਦੀ ਕਬੱਡੀ ਦੀ ਗੱਲ ਚੱਲਦੀ ਹੈ, ਡੋਪ ਟੈਸਟ ਦਾ ਰੌਲਾ ਪੈ ਜਾਂਦਾ ਹੈ। ਕਦੀ ਗੱਲ ਚੱਲਦੀ ਹੈ ਯੋਗ ਖਿਡਾਰੀਆਂ ਨੂੰ ਨਹੀਂ ਜੀ ਇਹ ਪ੍ਰਾਈਜ਼ ਦਿੱਤਾ ਗਿਆ, ਔਰ ਰੌਲਾ ਪੈ ਜਾਂਦਾ ਹੈ। ਕਦੀ ਕਿਸੇ ਪ੍ਰਕਾਰ ਅਨੇਕਾਂ ਕਲੱਬ ਨੇ, ਅਨੇਕਾਂ ਫੈਡਰੇਸ਼ਨ ਨੇ, ਇਹਨਾਂ ਦਾ ਆਪਸੀ ਰੌਲਾ ਪੈ ਜਾਂਦਾ ਹੈ, ਗੈਂਗ ਬਣਾਤੇ। ਨਹੀਂ, ਕਿਰਪਾ ਕਰਕੇ ਮੈਂ ਤੁਹਾਡੇ ਇਸ ਕੰਮ ਦਾ ਸਵਾਗਤ ਕਰਦਾ ਮੈਂ ਤੁਹਾਡੇ ਨਾਲ ਹਾਂ ਵੀ ਤੁਸੀਂ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ ਹੈ। ਅੱਜ ਵੀ ਤੁਹਾਨੂੰ ਸਿਰ ਜੋੜ ਕੇ ਬੈਠਣਾ ਪੈਣਾ। ਉਹ ਭਾਵੇਂ ਕਬੱਡੀ ਖੇਡ ਜਗਤ ਦੇ ਦਰਸ਼ਕ ਨੇ, ਚਿੰਤਕ ਨੇ, ਭਾਵੇਂ ਕੋਚ ਨੇ, ਭਾਵੇਂ ਪ੍ਰਮੋਟਰ ਨੇ, ਭਾਵੇਂ ਉਹ ਕਲੱਬ ਮਾਲਕ ਨੇ ਤੇ ਭਾਵੇਂ ਉਹ ਫੈਡਰੇਸ਼ਨ ਦੇ ਅਹੁਦੇਦਾਰ ਨੇ, ਇਹ ਸਾਰੇ ਸਿਰ ਜੋੜ ਕੇ ਬੈਠਣ ਤੇ ਵਿਚਾਰ ਕਰਨ, ਮੰਥਨ ਕਰਨ ਵੀ ਮਾਂ ਖੇਡ ਕਬੱਡੀ ਬਦਨਾਮ ਕਿਉਂ ਹੁੰਦੀ ਜਾਂਦੀ ਹੈ। ਬਈ ਇੰਨਾ ਰੁਪਈਆ ਵੀ ਇੱਥੇ ਲੱਗਦਾ ਪਿਆ, ਇਹਨੇ ਅਸੀਂ ਬੱਚੇ ਪ੍ਰਮੋਟ ਕਰਦੇ ਪਏ ਆ, ਫਿਰ ਵੀ ਇਹਦੇ ਵਿੱਚ ਬਦਮਾਸ਼ੀ ਕਿੱਥੋਂ ਤੁਰੀ ਆਉਂਦੀ ਹੈ, ਇਹਦੇ ਵਿੱਚ ਗੈਂਗਸਟਰ ਕਿਵੇਂ ਤੁਰੇ ਆਉਂਦੇ ਨੇ, ਇਹਦੇ ਵਿੱਚ ਨਸ਼ਾ ਕਿੱਥੋਂ ਤੁਰਿਆ ਆ ਰਿਹਾ, ਇਹ ਤਾਂ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, 1 ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2। ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ। ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ ਮੈਂ, ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशों के विच सैट हो गए, जिंदगी सखाली हो गई, गड्डियां लै लियां, कोठियां पै लियां, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसीं खेड जगत के अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है? कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। वो भावें कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार-बार क्यों लगदियां पईयां ने? ये सारियां चीज़ां दा तुहानूं मंथन करना पैना है। पंजाब दा पुੱਤ गया। और दूजी मैं बेनती करां, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2-2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ਨਾ ਪੰਜਾਬ ਦਾ ਬੌਧਿਕ ਪੱਧਰ ਰਹਿ ਗਿਆ, ਸੋਚਣ ਸਮਝਣ ਸ਼ਕਤੀ ਖਤਮ ਹੋ ਗਈ ਲੋਕਾਂ ਦੀ, ਬਹੁਤਿਆਂ ਦੀ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇਗੀ? ਅੱਜ ਮੰਥਨ ਸਾਨੂੰ ਸਾਰਿਆਂ ਨੂੰ ਕਰਨਾ ਪੈਣਾ ਹੈ। ਇੱਥੇ ਪੋਲੀਟੀਕਲ ਲੀਡਰਸ ਵੀ ਆਪਣੇ ਆਪਣੇ ਮੰਥਨ ਕਰਨ ਕਿ ਅੱਜ ਇਹ ਪੁੱਤ ਗਿਆ, ਕੱਲ ਨੂੰ ਸਾਡੇ ਆਪਣੇ ਘਰਾਂ ਦੇ ਵਿੱਚੋਂ ਵੀ ਪੁੱਤ ਜਾ ਸਕਦਾ ਹੈ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਇੱਥੇ ਕਾਫੀਆਂ ਨੇ ਮੰਗ ਵੀ ਕੀਤੀ ਹੈ ਵੀ 1 ਕਰੋੜ ਰੁਪਈਆ ਪਰਿਵਾਰ ਨੂੰ ਜਿਹੜਾ ਆ ਉਹ ਹਰਜਾਨਾ ਦਿੱਤਾ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਵੀ ਇੱਕ ਪੱਖ ਬੜਾ ਮਜ਼ਬੂਤ ਹੈ। ਠੀਕ ਹੈ ਕਿ ਪਰਿਵਾਰ ਆਰਥਿਕ ਪੱਖ ਤੋਂ ਕਿਤੇ ਪਛੜ ਨਾ ਜਾਵੇ, ਕਿਉਂਕਿ ਉਹ ਘਰੇਲੂ ਇਨਸਾਨ ਸੀ, ਮਾਂ-ਬਾਪ ਦੇ ਨਾਲ ਰਹਿੰਦਾ ਸੀ, ਪਰਿਵਾਰ ਬੱਚਿਆਂ ਦੇ ਨਾਲ ਰਹਿੰਦਾ ਸੀ। ਇਹ ਵੀ ਇੱਕ ਪੱਖ ਹੈ। ਤੇ ਦੂਸਰਾ ਪੱਖ ਇਹ ਵੀ ਹੈ ਕਿ ਇਹਦੀ ਮੌਤ ਅਜਾਈ ਨਹੀਂ ਜਾਣੀ ਚਾਹੀਦੀ। ਇਹ ਤੇ ਮੰਥਨ ਸਾਨੂੰ ਕਰਨੇ ਪੈਣੇ। ਨਵੀਆਂ ਸਰਕਾਰਾਂ ਦੇ ਲਈ ਇੱਕ ਚੈਲੰਜ ਵੀ ਖੜਾ ਹੋ ਗਿਆ ਵੀ ਪੰਜਾਬ ਦੇ ਵਿੱਚ ਗੁੰਡਾ ਰਾਜ ਹੈ, ਮੁੱਕਿਆ ਨਹੀਂ ਅਜੇ। ਫਰਕ ਇਹਨਾਂ ਕੋਈ ਵੀ ਕਿਸੇ ਨਾ ਕਿਸੇ ਵੇਲੇ ਵੀ ਪ੍ਰਗਟ ਹੋ ਜਾਂਦਾ ਹੈ। ਕਦੀ ਘਟਨਾ ਸੁਣ ਲੈਂਦੇ ਆ ਚੰਡੀਗੜ੍ਹ ਦੀ ਧਰਤੀ ਤੇ ਵਾਪਰ ਗਈ, ਕਦੀ ਪੰਜਾਬ ਦੀ ਧਰਤੀ ਤੇ ਵਾਪਰ ਗਈ, ਤੇ ਕਦੀ ਮੈਂ ਤੇ ਹੈਰਾਨ ਹੋ ਜਾਂਦਾ ਵਾਂ ਵੀ ਕੱਲੇ ਦਕੱਲੇ ਲੋਕਾਂ ਦਾ ਕੀ ਵਾਪਰਦਾ ਹੋਣਾ ਜੇ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ, ਤੇ ਪ੍ਰਸ਼ਾਸਨ ਕਿੱਥੇ ਕਿਤੇ ਖੜਾ ਹੈ। ਸੋ ਸਵਾਲ ਬੜੇ ਵੱਡੇ ਵੱਡੇ ਨੇ। ਮਨ ਦੇ ਵਿੱਚ ਦੁੱਖ ਲੱਗਾ ਪੰਜਾਬ ਦੇ ਜਦੋਂ ਪੁੱਤ ਇਸ ਤਰੀਕੇ ਨਾਲ ਜਾਂਦੇ ਨੇ, ਖੇਡ ਨਾਲ ਜੁੜੇ ਕੋਈ ਜਾਂਦੇ ਨੇ। ਇੱਕ ਪਾਸੇ ਅਸੀਂ ਆਪ ਕਹਿੰਦੇ ਆ ਆਓ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ, ਤੇ ਜੇ ਖੇਡ ਜਗਤ ਦੇ ਮੈਦਾਨ ਦੇ ਅੰਦਰ ਖੇਡਦੇ ਦੇ ਉੱਪਰ ਗੋਲੀਆਂ ਚੱਲ ਜਾਣ ਤੇ ਦੱਸੋ ਪੁੱਤ ਕਿਹੜੇ ਜਗ੍ਹਾ ਤੇ ਜਾ ਕੇ ਪੁੱਤ ਲੁਕੋਵਾਂਗੇ? ਕਿੱਥੇ ਬੱਚਿਆਂ ਨੂੰ ਅਸੀਂ ਸਾਂਭ ਕੇ ਰੱਖਾਂਗੇ? ਅੱਜ ਸਵਾਲ ਬੜੇ ਵੱਡੇ ਨੇ। ਇੱਥੇ ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਮੈਂ ਆਪਣੀਆਂ ਸੌੜੀਆਂ ਸੋਚਾਂ ਦੇ ਵਿੱਚੋਂ ਬਾਹਰ ਆ ਜਾਓ, ਧਿਰਾਂ ਦੇ ਵਿੱਚੋਂ ਬਾਹਰ ਆ ਜਾਓ, ਜਥੇਬੰਦਕ ਢਾਂਚੇ ਤੋਂ ਵੀ ਉੱਚੇ ਹੋ ਕੇ ਸੋਚ ਕੇ ਵੇਖੋ ਵੀ ਆਪਾਂ ਪੁੱਤ ਬਚਾਉਣੇ ਕਿਵੇਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇੱਕ ਪੱਖ ਇਹ ਆ ਵੀ ਪਰਿਵਾਰ ਨੂੰ ਘਾਟਾ ਪਿਆ, ਦੂਜਾ ਪੱਖ ਇਹ ਆ ਵੀ ਖੇਡ ਜਗਤ ਨੂੰ ਘਾਟਾ ਪਿਆ, ਤੀਜਾ ਮੈਨੂੰ ਇੰਜ ਲੱਗਦਾ ਪਿਆ ਵੀ ਵੀਰ ਸੰਦੀਪ ਨੰਗਲ ਅੰਬੀਆ ਦੀ ਮੌਤ ਇੱਕ ਸਵਾਲ ਖੜਾ ਕਰ ਗਈ ਹੈ, ਸਾਨੂੰ ਸੋਚਣ ਤੇ ਮਜਬੂਰ ਕਰ ਗਈ ਹੈ ਵੀ ਆਓ ਮੰਥਨ ਕਰਕੇ ਵੇਖੋ ਕਿੰਨੀ ਕੁ ਦੇਰ ਤੱਕ ਮਾਵਾਂ ਦੇ ਪੁੱਤ ਇਸੇ ਪ੍ਰਕਾਰ ਮਰਵਾਉਂਦੇ ਰਹੋਗੇ। ਸੋ ਬੜੀ ਛੇਤੀ ਤੁਹਾਡੀ ਸੇਵਾ ਦੇ ਵਿੱਚ ਆਵਾਂਗਾ। ਕੋਈ ਹੋਰ ਮੁੱਦਾ ਲੈ ਕੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ। ਵੀਰ ਸੰਦੀਪ ਸਿੰਘ ਨੰਗਲ ਅੰਬੀਆ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ। ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਅਸੀਂ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा वां कि तुसी मां खेड कबड्डी नूं दुनिया के कोने कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा वां। तुसी खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलदी है, डोप टेस्ट का रौला पै जांदा है, कदी गल चलदी है योग खिडारियां नूं नहीं जी ये प्राइज दिता गया और रौला पै जांदा है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जांदा है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2 योधे साडे तुर जाणगे ते पंजाब दे पल्ले की बचिया? ना पंजाब दा बौद्धिक पੱਧਰ रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लिए एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना है। जे चिट्टे दिन एडे वड्डे कट दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा मैं, अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष यह भी परिवार नूं घाटा पिया, दूजा पक्ष यह भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया की मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशों विदेशों के विच उहदे नाम की तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ, ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ। ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ, ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ, ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿਤੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशों के विच सैट हो गए, जिंदगी सखाली हो गई, गड्डियां लै लियां, कोठियां पै लियां, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसीं खेड जगत के अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है? कदी कबड्डी की गल चलती है, डोप टेस्ट का रौला पै जाता है, कदी गल चलती है योग खिडारियों नहीं जी ये प्राइज दिता गया और रौला पै जाता है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जाता है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। वो भावें कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ਇਹ ਤੇ ਦੂਸ਼ਣਬਾਜ਼ੀਆਂ ਬਾਰ-ਬਾਰ ਕਿਉਂ ਲੱਗਦੀਆਂ ਪਈਆਂ ਨੇ? ਇਹ ਸਾਰੀਆਂ ਚੀਜ਼ਾਂ ਦਾ ਤੁਹਾਨੂੰ ਮੰਥਨ ਕਰਨਾ ਪੈਣਾ। ਪੰਜਾਬ ਦਾ ਪੁੱਤ ਗਿਆ। ਔਰ ਦੂਜੀ ਮੈਂ ਬੇਨਤੀ ਕਰਾਂ, ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਅਸੀਂ ਤੇ ਅੱਗੇ ਹੀ ਇਹਨਾਂ ਚੀਜ਼ਾਂ ਤੋਂ ਸਖਣੇ ਹੋਏ ਪਏ ਆ ਚੰਗੇ ਲੋਕਾਂ ਦੇ। ਤੇ ਜੇ ਇਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ 2 ਯੋਧੇ ਸਾਡੇ ਤੁਰ ਜਾਣਗੇ ਤੇ ਪੰਜਾਬ ਦੇ ਪੱਲੇ ਕੀ ਬਚਿਆ? ना पंजाब का बौद्धिक पद्धर रह गया, सोचण समझण शक्ति खत्म हो गई लोगों की, बहुतियां दी। पंजाब का पानी, पंजाब की फसल, पंजाब की आबो हवा, ते जे पंजाब के गभरू जवान भी इन चले गए तो किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुत गया, कल नू साडे अपने घरां दे विचों भी पुत जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। ये भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। ये भी एक पक्ष है। ते दूसरा पक्ष ये भी है कि इहदी मौत अजाई नहीं जानी चाहिए। इत्ते मंथन सानू करने पैणे। नवीं सरकारां दे लई एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना जे चिट्टे दिन एडे वड्डे कट दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है? सो सवाल बड़े वड्डे वड्डे ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आओ बच्चियां नूं खेडां वाले पासे लैके आईए, बच्चियां नूं नशियां तो बचाईए। ते जे खेड जगत दे मैदान दे अंदर खेड दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा, मैं अपणियां सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष है भी परिवार नूं घाटा पिया, दूजा पक्ष है भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया दी मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशों विदेशों के विच उहदे नाम की तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा।
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੇ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ ਹੈ, ਇਸ ਕਰਕੇ ਅਸਲਾ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸੀ ਸਵੈ ਰੱਖਿਆ ਦੇ ਲਈ, ਸੈਲਫ ਡਿਫੈਂਸ ਦੇ ਲਈ ਆਪਣੇ ਅਸਲੇ ਲਏ ਹੁੰਦੇ ਨੇ, ਉਹ ਵੀ ਸਾਡੇ ਜਮ੍ਹਾਂ ਨੇ। ਤੇ ਫਿਰ ਸ਼ਰੇਆਮ ਚਿੱਟੇ ਦਿਨ ਏਡੇ ਵੱਡੇ ਇਕੱਠ ਦੇ ਅੰਦਰ ਆ ਕੇ ਕਰੀਬ 20 ਰਾਉਂਡ ਫਾਇਰ ਕਰਕੇ ਏਡੇ ਵੱਡੇ ਖਿਡਾਰੀ ਨੂੰ ਮਾਰ ਦੇਣਾ, ਇਹ ਅਸਲੇ ਕਿੱਥੋਂ ਆ ਜਾਂਦੇ ਨੇ? ਸਵਾਲ ਇੱਕ ਬਹੁਤ ਵੱਡਾ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਹੈ ਵੀ ਪ੍ਰਸ਼ਾਸਨ ਦੇ ਪ੍ਰਬੰਧ ਉੱਥੇ ਕੀ ਸਨ? ਗੋਲੀਆਂ ਮਾਰ ਦਿੱਤੀਆਂ ਗਈਆਂ, ਬੰਦੇ ਨਿਕਲ ਵੀ ਗਏ, ਖਾਲੀ ਖੱਤ, ਕੀ ਕਰ ਲੋਗੇ ਉੱਥੇ? ਪ੍ਰਸ਼ਾਸਨ ਦੇ ਉੱਪਰ ਸਵਾਲ ਪੈਦਾ ਨਹੀਂ ਹੁੰਦਾ? ਇਹ ਤੇ ਪ੍ਰਸ਼ਾਸਨ ਦੇ ਉੱਪਰ ਵੀ ਸਵਾਲ ਖੜਾ ਹੁੰਦਾ, ਦੂਜਾ ਸਰਕਾਰਾਂ ਦੇ ਉੱਪਰ ਵੀ ਇਹੋ ਜਿਹੇ ਗੈਂਗਸਟਰ ਪੈਦਾ ਕੌਣ ਕਰਦਾ ਹੈ? ਇਹ ਕੌਣ ਪੈਦਾ ਕਰਦਾ ਹੈ? ਇਹ ਲੀਡਰ ਪੈਦਾ ਕਰਦੇ ਨੇ, ਉਹ ਭਾਵੇਂ ਸਾਬਕਾ ਲੀਡਰ ਨੇ, ਭਾਵੇਂ ਮੌਜੂਦਾ ਲੀਡਰ ਨੇ, ਇਹ ਪੈਦਾ ਕਰਦੇ ਨੇ। ਕਿਵੇਂ ਪੈਦਾ ਕਰਦੇ ਨੇ? ਨਿੱਜੀ ਸਵਾਰਥਾਂ ਦੀ ਖਾਤਰ ਇਹਨਾਂ ਨੂੰ ਪੈਦਾ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਕੰਡੇ ਪੰਜਾਬ ਦੇ ਆਮ ਲੋਕਾਂ ਨੂੰ ਚੁਗਣੇ ਪੈਂਦੇ ਨੇ। ਇੱਕ ਅੰਦਾਜ਼ਾ ਲਾ ਕੇ ਤੁਸੀਂ ਵੇਖੋ ਕਿ ਜੇ ਏਡਾ ਵੱਡਾ ਖਿਡਾਰੀ ਤੇ ਏਡੇ ਵੱਡੇ ਇਕੱਠ ਦੇ ਅੰਦਰ ਚਿੱਟੇ ਦਿਨ ਕਤਲ ਕਰਕੇ ਬੰਦੇ ਚਲੇ ਜਾਂਦੇ ਨੇ ਤੇ ਕੱਲੇ ਦੇ ਕੱਲੇ ਵਾਸਤੇ ਕੀ ਹਾਲਾਤ ਹੋਣਗੇ? ਆਮ ਨਾਗਰਿਕ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਸਾਡੀਆਂ ਧੀਆਂ ਭੈਣਾਂ ਦੀ ਸੁਰੱਖਿਆ ਕਿੱਥੇ ਕਿ ਜੇ ਖਲੋਤੀ ਹੋਈ ਹੈ? ਜਿਹੜੇ ਸੁੰਨਸਾਨ ਸੜਕਾਂ ਦੇ ਉੱਪਰ ਜਾਂਦੇ ਨੇ, ਉਹਨਾਂ ਦੀ ਸੁਰੱਖਿਆ ਕਿੱਥੇ ਖੜੀ ਹੋਈ ਹੈ? ਮੈਨੂੰ ਲੱਗਦਾ ਵੀ ਸੰਦੀਪ ਵੀਰ ਦੀ ਮੌਤ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਗਈ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ ਕਦੇ? ਕੀ ਗੱਲ ਉਹ ਦੋਸ਼ੀ ਨਹੀਂ ਹੈ? ਤੇ ਤੀਜੇ ਨੰਬਰ ਦੇ ਉੱਪਰ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਜਿਹੜੇ
कबड्डी जगत के अंदर या खेड जगत के इंज कह लीए फेडरेशन ने, वो क्लब ने, वो प्रमोटर ने, वो चिंतक ने या कोच ने, उन्होंने के उपर भी एक सवाल पैदा हो जाता मेरा। भराओ मैं स्वागत करदा मां कि तुसी मां खेड कबड्डी नूं दुनिया के कोने-कोने विच पढ़ाया। आम घरां दे बच्चे जिन्हां दे घर दे विच रोटी जिहड़ी चलनी बड़ी मुश्किल होई पई सी, आम घरां दे बच्चिआं नूं जहाज़ां ते चाढ़ दित्ता, विदेशां दे विच सैट हो गए, जिंदगी सखाली हो गई, गड्डियां लै लईआं, कोठियां पै लईआं, आर्थिक पक्ष मजबूत हो गया। इत्थों तक तो ठीक है, मैं तुहाडे नाल एग्री करदा मां। तुसी खेड जगत दे अंदर ट्रैक्टर इनाम मिलेगा, कार इनाम मिलेगी, बुलेट मोटरसाइकिल इनाम मिलेगा, मैं इत्थों तक भी सहमत हाँ। पर अनुशासन की घाट कित्थे पै गई? नाल दी नाल ये भी सवाल खड़ा हो जाता, योग प्रबंधन की घाट कित्थे किते रह गई है। कदी कबड्डी की गल चलदी है, डोप टेस्ट का रौला पै जांदा है, कदी गल चलदी है योग खिडारियां नूं नहीं जी ये प्राइज दिता गया और रौला पै जांदा है, कदी किसी प्रकार अनेकां क्लब ने, अनेकां फेडरेशन ने, इन्हां दा आपसी रौला पै जांदा है, गैंग बनाते नहीं। किरपा करके मैं तुहाडे इस काम का स्वागत करदा मैं तुहाडे नाल हां भी तुसीं मां खेड कबड्डी नूं प्रमोट कीता है। अज भी तुहानूं सिर जोड़ के बैठना पैना है। ਉਹ ਭਾਵੇਂ कबड्डी खेड जगत के दर्शक ने, चिंतक ने, भावें कोच ने, भावें प्रमोटर ने, भावें वो क्लब मालक ने, ते भावें वो फेडरेशन के अहुदेदार ने, ये सारे सिर जोड़ के बैठन ते विचार करन, मंथन करन भी मां खेड कबड्डी बदनाम क्यों हुंदी जांदी है। बई इन्ना रुपया भी इत्ते लगदा पिया, इन्हें असीं बच्चे प्रमोट करदे पए आ, फिर भी इहदे विच बदमाशी कित्थों तुरी आउंदी है, इहदे विच गैंगस्टर किवें तुरे आउंदे ने, इहदे विच नशा कित्थों तुरिया आ रिहा है, ये तो दूषणबाजियां बार बार क्यों लगदियां पईयां ने। ये सारियां चीज़ां दा तुहानूं मंथन करना पैना। पंजाब दा पुੱਤ गया। और दूजी मैं बेनती करा, एक महीने दे विच 2 साडे संदीप चले गए, 2 भावां कि एक दूजे नूं कंपैरिजन एक दूजे नाल नहीं कीता जा सकदा, पर गए ते पंजाब दे पुੱਤ गए ने। असीं ते अगे ही इन्हां चीज़ां तो सखणे होए पए आ चंगे लोकां दे, ते जे इस तरीके नाल एक महीने दे विच 2 योधे साडे तुर जाणगे ते पंजाब दे पल्ले की बचिया? ना पंजाब दा बौद्धिक पੱਧਰ रह गया, सोचण समझण शक्ति खत्म हो गई लोगों की, बहुतियां दी। पंजाब दा पानी, पंजाब दी फसल, पंजाब दी आबो हवा, ते जे पंजाब दे गभरू जवान भी इन चले गए ते किवें गल बनेगी? अज मंथन सानू सारियां नू करना पैना है। इत्थे पोलीटिकल लीडर्स भी अपने अपने मंथन करन कि अज ये पुੱਤ गया, कल नू साडे अपने घरां दे विचों भी पुੱਤ जा सकदा है। दुख लगा, आओ वीर नू इंसाफ दिवाईए। इत्थे काफियां ने मंग भी की है भी 1 करोड़ रुपया परिवार नूं जिहड़ा आ वो हरजाना दिता जाए, सरकारी नौकरी दी जाए। यह भी एक पक्ष बड़ा मजबूत है। ठीक है कि परिवार आर्थिक पक्ष तो किते पछड़ ना जाए, क्योंकि वो घरेलू इंसान सी, माँ बाप दे नाल रहिंदा सी, परिवार बच्चिआं दे नाल रहिंदा सी। यह भी एक पक्ष है। ते दूसरा पक्ष यह भी है कि इहदी मौत अजाई नहीं जानी चाहिए। इत्ते मंथन सानू करने पैणे। नवीआं सरकारां दे लई एक चैलेंज भी खड़ा हो गया भी पंजाब दे विच गुंडा राज है, मुक्किया नहीं अजे। फर्क इन्ना कोई भी किसी ना किसी वेले भी प्रगट हो जाता है। कदी घटना सुन लेने आ चंडीगढ़ की धरती ते वापर गई, कदी पंजाब की धरती ते वापर गई, ते कदी मैं ते हैरान हो जाना वा भी कल्ले दकल्ले लोगों का की वापरदा होना है। जे चिट्टे दिन एडे वड्डे कट्ठ दे विच आके ते वीर संदीप नंगल अंबिया नूं कतल करके चले जाते हैं, 20 गोलियां मारते हैं, आओ गए आओ गए आओ गए, ते प्रशासन कित्थे किते खड़ा है। सो सवाल बड़े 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 ने। मन दे विच दुख लगा पंजाब दे जदों पुੱਤ इस तरीके नाल जांदे ने, खेड नाल जुड़े कोई जांदे ने। एक पासे असीं आप कहने आ आओ बच्चियां नूं खेडां वाले पासे लैके आईए, बच्चियां नूं नशियां तो बचाईए, ते जे खेड जगत दे मैदान दे अंदर खेडदे दे उपर गोलियां चल जाण ते दसो पुੱਤ किहड़े जगह ते जाके पुੱਤ लुकोवांगे? कित्थे बच्चियां नूं असीं साਂਭ के रखांगे? अज सवाल बड़े वड्डे ने। इत्थे मैं सारियां धिरां नूं बेनती करदा, मैं अपणीਆਂ सौड़ियां सोचां दे विचों बाहर आ जाओ, धिरां दे विचों बाहर आ जाओ, जथेबंदक ढांचे तो भी उच्चे होकर सोच के देखो भी आपां पुੱਤ बचाउणे किवें ने। यह सवाल बहुत वड्डा है। एक पक्ष यह भी परिवार नूं घाटा पिया, दूजा पक्ष यह भी खेड जगत नूं घाटा पिया, तीजा मैनूं इंज लगदा पिया भी वीर संदीप नंगल अंबिया की मौत एक सवाल खड़ा कर गई है, सानूं सोचण ते मजबूर कर गई है भी आओ मंथन करके देखो किन्नी कुछ देर तक मावां दे पुੱਤ इसे प्रकार मरवाउंदे रहोगे। सो बड़ी छेती तुहाडी सेवा दे विच आवांगा। कोई होर मुद्दा लैके दिओ इजाजत। सत श्री अकाल जी। वीर संदीप सिंह नंगल अंबिया जो कबड्डी का महान खिडारी सी, पिछले काफी लंबे समय तो देशां विदेशां दे विच उहदे नाम की तूती बोलदी सी। पहला सवाल प्रशासन के उपर भी खड़ा हुंदा, सरकारां दे उपर भी खड़ा हुंदा,
ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਜੇ ਇੱਕ ਕਤਲ ਕਰਦਾ ਹੈ, ਦੂਜਾ ਹੱਲਾਸ਼ੇਰੀ ਦਿੰਦਾ ਹੈ, ਆਪਾਂ ਕਹਿੰਦੇ ਬਰੋਬਰ ਦੇ ਦੋਸ਼ੀ ਨੇ। ਤੇ ਜੇ ਗੈਂਗਸਟਰ ਕਤਲ ਕਰਦਾ ਹੈ ਤੇ ਗੈਂਗਸਟਰ ਬਣਾਉਣ ਵਾਲਾ ਉਹ ਲੀਡਰ ਬਰੋਬਰ ਦਾ ਦੋਸ਼ੀ ਕਿਉਂ ਨਹੀਂ ਧਰਿਆ ਜਾਂਦਾ? ਇੱਕ ਮਹੀਨੇ ਦੇ ਵਿੱਚ 2 ਸਾਡੇ ਸੰਦੀਪ ਚਲੇ ਗਏ, 2 ਭਾਵੇਂ ਕਿ ਇੱਕ ਦੂਜੇ ਨੂੰ ਕੰਪੈਰੀਜ਼ਨ ਇੱਕ ਦੂਜੇ ਨਾਲ ਨਹੀਂ ਕੀਤਾ ਜਾ ਸਕਦਾ, ਪਰ ਗਏ ਤੇ ਪੰਜਾਬ ਦੇ ਪੁੱਤ ਗਏ ਨੇ। ਪੰਜਾਬ ਦਾ ਪਾਣੀ, ਪੰਜਾਬ ਦੀ ਫਸਲ, ਪੰਜਾਬ ਦੀ ਆਬੋ ਹਵਾ, ਤੇ ਜੇ ਪੰਜਾਬ ਦੇ ਗੱਭਰੂ ਜਵਾਨ ਵੀ ਚਲੇ ਗਏ ਤੇ ਕਿਵੇਂ ਗੱਲ ਬਣੀ? ਜੇ ਚਿੱਟੇ ਦਿਨ ਏਡੇ ਵੱਡੇ ਕੱਟ ਦੇ ਵਿੱਚ ਆ ਕੇ ਤੇ ਵੀਰ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕਰਕੇ ਚਲੇ ਜਾਂਦੇ ਨੇ, 20 ਗੋਲੀਆਂ ਮਾਰਦੇ ਨੇ, ਆਓ ਗਏ ਆਓ ਗਏ ਆਓ ਗਏ। ਦੁੱਖ ਲੱਗਾ, ਆਓ ਵੀਰ ਨੂੰ ਇਨਸਾਫ ਦਿਵਾਈਏ। ਦੇਸ਼ ਵਿਦੇਸ਼ ਦੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਵੀ ਕੱਲ ਇੱਕ ਖਬਰ ਆਈ, ਜਿਸ ਖਬਰ ਨੇ ਖੇਡ ਜਗਤ ਨਾਲ ਜੁੜੇ ਹੋਏ ਤੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕਾਂ ਦੇ ਅੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਇੰਜ ਲੱਗਿਆ ਜਿਵੇਂ ਕਿਤੇ ਅੰਦਰੋਂ ਇੱਕ ਰੁੱਗ ਭਰਿਆ ਗਿਆ ਹੋਵੇ। ਮੇਰੇ ਕਹਿਣ ਤੋਂ ਮੁਰਾਦ ਹੈ, ਜਲੰਧਰ ਦੇ ਲਾਗੇ ਮੱਲੀਆਂ ਖੁਰਦ ਪਿੰਡ ਦੇ ਅੰਦਰ ਕਬੱਡੀ ਦਾ ਧੂ ਤਾਰਾ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਦਾ ਸ਼ਰੇਆਮ ਚਿੱਟੇ ਦਿਨ ਸੈਂਕੜੇ ਲੋਕਾਂ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਇੱਕ ਬਹੁਤ ਵੱਡੇ ਸਵਾਲ ਪੈਦਾ ਕਰ ਗਿਆ। ਬਹੁਤ ਵੱਡਾ ਘਾਟਾ ਪੈ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ ਹੈ, ਖੇਡ ਜਗਤ ਨੂੰ ਘਾਟਾ ਪਿਆ ਹੈ, ਮੈਨੂੰ ਲੱਗਦਾ ਹੈ ਵੀ ਵੀਰ ਸੰਦੀਪ ਸਿੰਘ ਨੰਗਲ ਅੰਬੀਆਂ ਜੋ ਕਬੱਡੀ ਦਾ ਮਹਾਨ ਖਿਡਾਰੀ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਦੇ ਨਾਮ ਦੀ ਤੂਤੀ ਬੋਲਦੀ ਸੀ। ਕੀ ਗੱਲ ਕਰੀਏ, ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਪੰਜਾਬ ਦੀ, ਹੋਰ ਵੀ ਜਿਹੜੇ ਪਾਸੇ ਮਰਜ਼ੀ ਆਪਾਂ ਦੇਖਦੇ ਆ ਵੀ ਉਸ ਸ਼ਖਸ ਨੇ ਆਪਣੇ ਕੰਮਾਂ ਦੇ ਕਰਕੇ, ਆਪਣੀ ਮਿਹਨਤ ਦੇ ਕਰਕੇ ਆਪਣਾ ਲੋਹਾ ਮਨਵਾਇਆ ਸੀ ਔਰ ਸ਼ਰੇਆਮ ਕਤਲ ਕਰ ਦਿੱਤਾ ਗਿਆ, ਐਡੀ ਵੱਡੀ ਭੀੜ ਦੇ ਵਿੱਚ ਕਰ ਦਿੱਤਾ ਗਿਆ। ਇਹਦੀ ਵੀਰ ਦੀ ਮੌਤ ਹੈ, ਇਹ ਕਾਫੀ ਸਵਾਲ ਖੜੇ ਕਰ ਗਈ। ਪਹਿਲਾ ਸਵਾਲ ਪ੍ਰਸ਼ਾਸਨ ਦੇ ਉੱਪਰ ਵੀ ਖੜਾ ਹੁੰਦਾ ਹੈ, ਸਰਕਾਰਾਂ ਦੇ ਉੱਪਰ ਵੀ ਖੜਾ ਹੁੰਦਾ ਹੈ, ਤੇ ਤੀਜੇ ਨੰਬਰ ਦੇ ਉੱਪਰ ਜਿਹੜੇ ਖੇਡ ਜਗਤ ਦੇ ਪ੍ਰਮੋਟਰ ਨੇ ਜਾਂ ਫੈਡਰੇਸ਼ਨ ਨੇ ਜਾਂ ਜਿਹੜੇ ਕਲੱਬ ਬਣੇ ਹੋਏ ਨੇ ਕਬੱਡੀ ਕਲੱਬ, ਇਹਨਾਂ ਦੇ ਉੱਪਰ ਵੀ ਇੱਕ ਸਵਾਲ ਖੜਾ ਹੁੰਦਾ ਹੈ। ਮੈਂ 2-3 ਬੇਨਤੀਆਂ ਕਰਾਂਗਾ। ਆਪਾਂ ਸਵੈ ਰੱਖਿਆ ਦੇ ਲਈ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਸੈਲਫ ਡਿਫੈਂਸ ਵਾਸਤੇ ਆਪਾਂ ਅਸਲਾ ਲੈਨੇ ਆ, ਜਿਹਦੀ ਪ੍ਰਵਾਨਗੀ ਸਾਨੂੰ ਸਰਕਾਰ ਦਿੰਦੀ ਹੈ। ਔਰ ਕੋਈ ਵੀ ਇਲੈਕਸ਼ਨ ਹੋਵੇ ਉਸ ਤੋਂ ਪਹਿਲਾਂ ਆਪਣੇ ਅਸਲੇ ਜਮ੍ਹਾਂ ਹੋ ਜਾਂਦੇ ਆ। ਜਿਵੇਂ ਕਿ ਆਪਾਂ ਗੱਲ ਕਰੀਏ, ਪਿਛਲੇ ਕਰੀਬ 2 ਮਹੀਨਿਆਂ ਤੋਂ ਆਪਣੇ ਸਾਰਿਆਂ ਦੇ ਅਸਲੇ ਜਿਹੜੇ ਨੇ ਉਹ ਜਮ੍ਹਾਂ ਨੇ। ਮੇਰੇ ਆਪਣੇ ਵੀ 2 ਅਸਲੇ ਜਮ੍ਹਾਂ ਨੇ। ਹੁਣ ਜੇ ਅਸੀਂ ਕਹਿੰਦੇ ਆ ਕਿ ਸਾਡਾ ਅਸਲਾ ਰਿਲੀਜ਼ ਕਰ ਦਿੱਤਾ ਜਾਵੇ, ਸਾਡਾ ਅਸਲਾ ਦੇ ਦਿੱਤਾ ਜਾਵੇ, ਤੇ ਕੋਈ ਜਵਾਬ ਕੀ ਹੁੰਦਾ ਹੈ? ਕਹਿਣਗੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਹੁਕਮ ਜਾਰੀ ਹੋਣਗੇ ਤੇ ਅਗਲੇ ਹੁਕਮਾਂ ਤੱਕ